ਪੰਜਾਬ ਵਿੱਚ ਕਰਜ਼ੇ ਦੇ ਬੋਝ ਹੇਠਾਂ ਆ ਕੇ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਆਤਮ ਹੱਤਿਆ ਦੇ ਮੱਦੇ ਨਜ਼ਰ ਰੱਖਦਿਆਂ ਕਿਸਾਨੀ ਕਰਜ਼ੇ ਨੂੰ ਲੈ ਕੇ ਵਿਧਾਨ ਸਭਾ ਵੱਲੋਂ ਬਣਾਈ ਗਈ ਟੀ ਹੱਕ ਕਮੇਟੀ ਦੇ ਮੈਂਬਰ ਅਤੇ ਪੰਜਾਬ ਖੇਤੀਬਾੜੀ ਦੇ ਕਮਿਸ਼ਨਰ ਬਲਵਿੰਦਰ ਸਿੰਘ ਸਿੱਧੂ ਨੇ ਨਾਭਾ ਬਲਾਕ ਦੇ ਪਿੰਡ ਥੂਹੀ ਵਿਖੇ ਪਹੁੰਚ ਕੇ ਮੁਸ਼ਕਲਾਂ ਸੁਣੀਆਂ ਅਤੇ ਕਿਸਾਨਾਂ ਅਤੇ ਖੇਤ ਮਜ਼ਦੂਰਾਂ ਦੇ ਸਿਰ ਚੜ੍ਹੇ। ਕਰਜ਼ੇ ਨੂੰ ਲੈ ਕੇ ਹਲਕਾ ਨਾਭਾ ਦੇ ਵੱਖ ਵੱਖ ਪਿੰਡਾਂ ਵੱਲੋਂ ਮੱਤੇ ਦੀਆਂ ਕਾਪੀਆਂ ਬਲਵਿੰਦਰ ਸਿੰਘ ਸਿੱਧੂ ਨੂੰ ਸੌਂਪੀਆਂ। ਕਿਸਾਨਾਂ ਵਾਲਾ ਕਰਜ਼ਾ ਉਹਦੇ ਸਾਡੇ ਤਕਰੀਬਨ 10,20,000 ਜਿਹੜੇ ਬੈਂਕ ਅਕਾਊਂਟ ਨੇ ਉਹ ਨੇ ਜਿਹਨਾਂ ਦਾ ਜੋ ਅਸੀਂ ਅਨਾਊਂਸ ਕੀਤਾ 2,00,000 ਤੱਕ ਦਾ ਉਹਦੇ ਵਿੱਚ ਕਵਰ ਹੁੰਦੇ ਨੇ। ਜਿਹੜਾ ਇਹ ਅੱਜ ਅਸੀਂ ਆਪਾਂ ਗੱਲ ਕੀਤੀ ਹੈ, ਆਪਾਂ ਕੀਤੀ ਸੀ ਵੀ ਜਿਹੜੇ ਬੇਜ਼ਮੂਨੇ ਨੇ ਖੇਤ ਮਜ਼ਦੂਰ ਨੇ ਜਿਹਨਾਂ ਦੇ ਕੋਈ ਹਿਸਾਬ ਕਿਤਾਬ ਨਹੀਂ ਹੈ, ਵੀ ਉਹਨਾਂ ਦਾ ਗਿਣਤੀ ਵਗੈਰਾ ਲਾਈ ਜਾਵੇ ਅਤੇ ਕਰਜ਼ੇ ਦਾ ਅੰਦਾਜ਼ਾ ਲਾਇਆ ਜਾਵੇ, ਕਿਸ ਤਰ੍ਹਾਂ ਲਾਇਆ ਜਾਵੇ। ਤਾਂ ਉਹਦੇ ਵਾਸਤੇ ਕੁਛ ਪਿੰਡਾਂ ਦੇ ਵਿੱਚ ਗ੍ਰਾਮ ਸਭਾ ਕਰਕੇ ਅਸੀਂ ਅਰਜ਼ੀਆਂ ਮੰਗੀਆਂ ਸੀ। ਉਹਨਾਂ ਅਰਜ਼ੀਆਂ ਦੇ ਵਿੱਚ ਜੋ ਡਾਟਾ ਆਇਆ ਹੈ ਉਹ ਮੈਂ ਲੈ ਚੱਲਿਆ, ਇਹਦਾ ਜਾ ਕੇ ਉੱਥੇ ਐਨਾਲਿਸਿਸ ਕਰਦੇ ਹਾਂ। ਪਿੰਡ ਥੂਹੀ ਦੀਆਂ ਦੋਨਾਂ ਪੰਚਾਇਤਾਂ ਨੇ ਕਿ ਅਸੀਂ ਆਮ ਇਜਲਾਸ ਬਣ ਕਰਾ ਕੇ ਪਿੰਡ ਦਾ ਗਰੀਬ ਦਾ ਕਰਜ਼ਾ ਅਤੇ ਸਾਡੇ ਕਿਸਾਨ ਦਾ ਕਰਜ਼ਾ, ਜਿਹਨੂੰ ਅੱਗੇ ਲੋਕ ਕਿਸਾਨ ਦੱਸਦੇ ਨਹੀਂ ਤੇ ਸਾਨੂੰ ਉਹਨਾਂ ਨੇ ਫਾਰਮ ਭਰ ਕੇ ਆਪਦਾ ਜਿਹੜਾ ਕਰਜ਼ਾ ਹੈ, ਚਾਹੇ ਉਹ ਆੜ੍ਹਤੀਆਂ ਦਾ ਕਰਜ਼ਾ ਹੈ ਚਾਹੇ ਉਹ ਬੈਂਕਾਂ ਦਾ ਕਰਜ਼ਾ, ਉਹਨਾਂ ਨੇ ਸਾਨੂੰ ਜਿਹੜਾ ਆਪਣੀ ਅਰਜ਼ੀ ਮੁਤਾਬਕ ਦੇ ਕੇ ਆਮ ਇਜਲਾਸ ਦੇ ਵਿੱਚ ਜਿਹੜਾ ਅਸੀਂ ਨੋਟ ਕਰਿਆ, ਉਹ ਅੱਜ ਜਿਹੜੇ ਸਿੱਧੂ ਸਾਹਿਬ ਆਏ ਤੇ ਅਸੀਂ ਕਈ ਪਿੰਡਾਂ 'ਚ ਕਰਿਆ, ਇਹ ਸਿੱਧੂ ਸਾਹਿਬ ਆਏ ਤੇ ਉਹਨਾਂ ਨੂੰ ਅਸੀਂ ਇਹ ਜਿਹੜਾ ਸੁਝਾਅ ਵੀ ਦਿੱਤਾ ਵੀ ਜਿਹੜੇ ਪੰਜਾਬ ਗੌਰਮੈਂਟ ਹੈ। ਨਾਭਾ ਤੋਂ ਬ੍ਰਿਜ ਖੁਰਾਣਾ ਦੀ ਰਿਪੋਰਟ, ਤੋਂ ਦੀਪਕ ਬਾਂਗਾ ਦੀ ਰਿਪੋਰਟ, ਚੈਨਲ 2।